रात आपकी मुलाकात करवाते हैं खान बिरादरान के साथ। सलाम भी करते हैं, अस्सलामुअलैकुम। वालेकुम अस्सलाम। उन्होंने कर लिया मुझे सलाम, इशारे से किया। बॉडी में तभी वाह वाह क्या बात है। सुनो दोबारा। सुन रहे हैं, मैं बोला अरे छेती बॉडी में तभी छेती बॉडी में तभी नहीं तो मैं मर गईया वे छेती बॉडी में तभी नहीं तो मैं मर गईया तेरे इश्क नचाया करके थैया थैया छेती बॉडी वे तभी हाँ बुले शाह नु सदो शानैत दे बुए बुले शाह नु सदो शानैत दे बुए जिने मैनू पवाए चोले सावे ते सुए सानू घायल करके फिर खबर ना ले आवे सानू घायल फिर खबर न लिया तेरे इश्क नचाया करके थैया थैया हाँ तेरे इश्क नचाया करके थैया थैया। सब आपकी सिलेक्शन बहुत शानदार होगी। ये सिलेक्शन विच मेरे भी हुंदी है। हां जी। राती अल्लाह ने जिंदगी रख ली है। क्या हुआ क्या? हाथ दा लिया काम आ गया पाजी। हां जी। राती शादी ते गया सी फंक्शन सी। तुम फंक्शंस भी करते हो? नहीं नहीं, असि ते डॉक्टर ने तिने। फैसलाबाद सत्याने रोड ते इलाका है मक्कूआण। ਤੁਹਾਨੂੰ ਪਤਾ ਹੈ ਕਿ ਸ਼ਾਦੀਆਂ 'ਤੇ ਇੱਕ ਬੜਾ ਵੱਡਾ ਮਸਲਾ ਬਣਿਆ ਹੈ। ਉਹ ਕਿਆ? ਇੱਕ ਤਾਂ ਫੈਮਿਲੀ ਵਾਲੇ ਆਪਣੇ ਬੰਦੇ ਨਾ ਉਹਨਾਂ ਵੀ ਸੈਟਿੰਗ ਕੀਤੀ ਹੁੰਦੀ, ਕਿਸੇ ਨੇ ਗਾਣੇ ਦੀ, ਕਿਸੇ ਨੇ ਕੁਝ। ਇਹ ਤੁਸੀਂ ਵੇਖਿਆ ਨਹੀਂ ਲੰਡਨ ਵਾਲੀ ਸ਼ਾਦੀ 'ਤੇ ਬਾਈਆ ਨੱਚਦਾ ਵੀ ਰਿਹਾ ਤੇ ਗਾਉਂਦਾ ਵੀ ਰਿਹਾ। ਜਨੇਦ ਪਤਾ ਹੈ ਮੈਂ ਜਨੇਦ ਰਾਤੀ ਹੋਇਆ ਕੀ ਹੈ ਭਾਜੀ? ਪਹਿਲੇ ਤਾਂ 3 ਘੰਟੇ ਉਹ ਫੈਮਿਲੀ ਆਪਸ 'ਚ ਡਾਂਸ ਕਰਦੀ ਰਹੀ। ਉੱਥੇ ਉਹਨਾਂ ਦੀ ਫੁੱਫੀ ਨੱਚ ਰਹੀ ਸੀ ਜੀ। ਹਾਂਜੀ। ਇਸ ਖੱਚ ਨੇ ਜਾ ਕੇ ਉਹਤੇ ਪੈਸਿਆਂ ਦਾ ਛੱਟਾ ਮਾਰਤਾ। ਇਹ ਨਹੀਂ ਪਤਾ ਤਾਂ ਜੀ ਫੁੱਫੀ ਹੁਣ ਇਹਨੂੰ ਨਹੀਂ ਸੀ ਪਤਾ। ਇੱਕ ਤੇ ਫੁੱਫੋ ਤੇ ਪੈਸੇ ਸੁੱਟੇ, ਉਤੋਂ ਪੱਖੇ 'ਚ ਮਾਰੇ ਪੱਖਾ ਸੜ ਗਿਆ। ਔਰ ਤੀਸਰਾ ਇਹਨੇ ਆਪਣਾ ਨੰਬਰ ਵੀ ਫੁੱਫੋ ਨੂੰ ਦਿੱਤਾ ਜਨਾਬ। ਔਰ ਚੌਥਾ ਹੈ ਕਿ ਫੁੱਫੋ ਨੇ ਨੰਬਰ ਲੈ ਲਿਆ। ਔਰ ਅਸਲ ਗੱਲ ਪੰਜਵੀਂ ਹੈ ਜਨਾਬ। ਉਹ ਕੀ? ਫੁੱਫਾ ਵੇਖ ਰਿਹਾ ਸੀ ਕਿ ਵੀ ਇਹ ਨੰਬਰ ਲੈ ਰਹਾ ਤਾਂ ਫੁੱਫੇ ਨੇ ਪਾ ਲਮਿਆ ਲਿਆ। ਔਰ ਐਸਾ ਅੰਨੀ ਦਾ ਬਈ ਤੂੰ ਚੁੱਪ ਕਰਕੇ ਮਾਰ ਖਾ। ਉਹਨਾਂ ਨਾਲ ਦਾ ਇਹ ਮੇਰੇ ਨਾਲ ਨੇ ਭਾਜੀ। ਉਹਨਾਂ ਨੇ ਸਾਡੇ ਵਾਲੇ ਵੀ 4 ਬੰਦੇ ਟੋਰੇ ਨੇ। ਇੱਕ ਬੰਦਾ ਸੀ ਉਹਨੇ ਪੀਤੀ ਹੋਈ ਸੀ, ਉਹ ਮੈਨੂੰ ਇੱਕ ਮਾਰਦਾ ਸੀ, ਸਮਝਦਾ ਸੀ ਖਬਰ ਮੈਂ ਕੀ ਕਰ ਲਿਆ। ये इतना अच्छा काम करने वाले लोग, उनके हालात खराब क्यों रहते हैं? वो तो रात 3 बज गए। नहीं उसने बड़ा अच्छा सवाल। वो तो लानत पाओ साडा वाकया तो पूरा सुन। उन्होंने कहा तुम्हारी जान नहीं छुटनी उस्ताद, और इन्हें टूपा वाला आइटम करके वखान तो फिर जा सकते हो। वो तो 2-3 टूपा पई सन, वो उस्ताद जी ने सिर च मार के तोड़ लिया। वो तो 1 सेकंड में टूट जाती है। हाँ जी, फौरन से खिलर चु गई। उत्थे एक राड पई सी लोहे की। लोहे की? हाँ जी। इस खच नु पता सी राड। वो कैसे आ गई? वो मैं रखी सी। इन्हें चाह के ना गोडे ते मारी, पहले ते दा गोडा टूट गया। फिर भी खच नू पता नहीं लगा लोहे दी, फिर इन्हें इंज करके मारी है। इत्थों खून दियां तेरियां निकलियां भाई। जिवें जिवें खून निकले क्लैप वधे, पैसे होने शुरू हो गए जी। 500 दी वेल विच इक अद्धा आया 5000 वाला। उह जिहड़ा टुन सी ना, उहनूं पता नहीं सी लग रिहा, उह सुट्टी जा रिहा सी। फिर हस्पताल लै गए जी इन्हां नूं, पट्टी कराई। वापसी 4 बज गए, अगे नाका लगा होया सी। ਇਹ ਬੇਹੋਸ਼ ਸੀ, ਉਹਨਾਂ ਸਮਝ ਅਸੀਂ ਲਾਸ਼ ਲੈ ਕੇ ਜਾ ਰਹੇ ਹਾਂ। ਐਡਾ ਮਕਾਰ ਇਹਨੇ ਜਿਵੇਂ ਪੁਲਿਸ ਵੇਖੀ ਨਾ, ਸੱਚੀ ਮੁੱਚੀ ਮਰ ਗਿਆ। ਯਾਨੀ ਐਕਟਿੰਗ ਕੀ? ਐਕਟਿੰਗ ਨਹੀਂ, ਇਹ ਮਰ ਜਾਂਦਾ ਹੈ। ਇਹ ਮਰ ਜਾਂਦਾ ਜਿੱਥੇ 8-9 ਵਾਰੀ ਮਰਿਆ। ਇੱਕ ਵਾਰੀ ਤਾਂ ਅਸੀਂ ਦਫਨਾਤਾ ਸੀ, ਪੁਲਿਸ ਨੇ ਕਿਹਾ ਬਾਹਰ ਆਓ, ਇਹ ਸਾਲਾ ਮਰਿਆ, ਉੱਠ ਕੇ ਬਾਹਰ ਆ ਗਿਆ। ਪੁਲਿਸ ਨੇ ਦੌੜ ਲਾਤੀ, ਸਾਡੇ ਤੇ ਇੱਕ ਹੋਰ ਪਰਚਾ ਹੋ ਗਿਆ। ਪਹਿਲਾ ਪਰਚਾ ਕੌਣ ਸਾ ਤਾ? ਪਹਿਲਾ ਤਾਂ ਉਹ ਸੀ ਨਾ ਜਿਹੜਾ ਟੂਨ ਸੀ ਤੇ ਪੈਸੇ ਸੁੱਟਦਾ ਰਿਹਾ। ਉਹਦਾ ਕੋਈ ਵਕੀਲ ਸੀ ਬੜਾ ਚਲਾਕ, ਉਹਨੇ ਕਿਹਾ ਇਹਨਾਂ ਤੇ ਪਰਚਾ ਕਰਾ। ਉਹ ਪਰਚੇ 'ਚ ਲਿਖਿਆ ਸੀ ਕਿ ਇਹਨੂੰ ਨੇ ਮੁਝੇ ਕੋਈ ਨਸ਼ਾ ਆਵਰ ਚੀਜ਼ ਖਿਲਾ ਕੇ ਪੈਸੇ ਲੁੱਟ ਲਈ ਹੈ, ਔਰ ਆਖਰ ਤੇ ਲਿਖਿਆ ਔਰ ਮੁਝੇ ਹਰਾਸਾ ਵੀ ਕੀਆ ਹੈ। ਹਰਾਸਾ ਜੋ ਨਾ ਉਸਤਾਦ ਜੀ ਦਾ ਲਾਸ਼ ਕਿਆ ਸੀ। ਉਹਨੂੰ ਕੋਈ ਗਾਣੇ ਦਾ ਮਜ਼ਾ ਨਹੀਂ ਸੀ ਹੁੰਦਾ, ਜਿਵੇਂ ਵੱਲ ਵੇਖਦਾ ਸੀ ਨਾ ਫੇਰ ਪੈਸੇ ਸੁੱਟਦਾ ਸੀ। ਉੱਥੇ ਜਨਾਬ ਪੁਲਿਸ ਵਾਲਿਆਂ ਨੇ ਥੱਲੇ ਲਾ ਲਿਆ ਸਾਨੂੰ। ਅਰ ਇਹ ਬੇਹੋਸ਼ ਤਾਂ? ਇਹ ਬੇਹੋਸ਼, ਔਰ ਨਬਜ਼ ਨਹੀਂ ਚੱਲ ਰਹੀ, ਸਾਹ ਨਹੀਂ ਚੱਲ ਰਿਹਾ, ਦਿਲ ਬੰਦ ਹੋਇਆ ਹੈ। ਇਹ ਤਾਂ ਸਾਰੇ ਸ਼ੋਸ਼ ਕਿੰਨਾ ਖੰਘਦਾ ਹੈ।
ਇਹਦੀ ਖੰਗ ਵੀ ਉਸ ਦਿਨ ਬੰਦ ਸੀ। ਉਹ ਕਹਿੰਦੇ ਇਹਨੂੰ ਕਤਲ ਕਿਵੇਂ ਕੀਤਾ? ਅਸੀਂ ਕਿਹਾ ਜੀ ਸਾਨੂੰ ਡਾਕੂ ਪਏ ਨੇ, ਉਹਨਾਂ ਨੇ ਇਹਨਾਂ ਨੂੰ ਮਾਰਿਆ। ਉਹ ਸਾਡੇ ਤੇ ਸਾਨੂੰ ਫੜ ਕੇ ਲੈ ਗਏ ਸਿਪਾਹੀ ਅੱਗੇ SHO ਮੌਲਾ ਉਹਦੀਆਂ ਸਲਾਮਤੀਆਂ। ਉਹ ਕੋਈ ਮਹਿਕਮੇ ਦਾ ਬੰਦਾ ਸੀ ਸਾਡੇ ਦਾ ਹੀ। ਅੱਛਾ, ਉਹਨੇ ਸਾਰਿਆਂ ਨੂੰ ਬਾਹਰ ਕੱਢ ਕੇ ਭਾਈ ਨੇ ਇੱਥੋਂ ਬਾਸੁਰੀ ਕੱਢੀ ਲੂਟ। ਹਾਂਜੀ, ਇੱਥੋਂ ਵਰਦੀ ਦੇ ਵਿੱਚੋਂ ਇੱਥੋਂ ਕੱਢ ਕੇ ਉਹਨੇ ਰਾਗ ਮਾਰ ਵਿੱਚ ਸਾਨੂੰ ਇੱਕ ਚੀਜ਼ ਸੁਣਾਈ। ਸਾਡੇ ਕੋਲ ਜਿਹੜੇ 20-30 ਰੁਪਏ ਬਚ ਗਏ ਸੀ, ਅਸੀਂ ਉਹਨੂੰ ਨਜ਼ਰ ਕੀਤੀ। ਉਹਨੇ ਕਹਿਣਾ ਛੱਡ ਦਿਓ ਮਾਸੂਮ ਲੋਕ ਨੇ। ਬਲਕਿ ਉਹ ਇੱਕ ਵਾਰ ਸੱਜਾਦ ਹੁਸੈਨ ਕੁਰੈਸ਼ੀ ਸਾਹਿਬ ਮਰਹੂਮ ਸਾਬਕ ਗਵਰਨਰ ਪੰਜਾਬ, ਇੱਕ ਮਹਿਫਿਲ ਮੇਂ ਉਹਨਾਂ ਨੇ ਤਬਲੇ ਵਾਲੇ ਕੋ ਕੁਛ ਸਮਝਾਇਆ ਕਿ ਬਈ ਇਹ ਤੁਮ ਗਲਤ ਕਰ ਰਹੇ ਹੋ। ਉਹਨਾਂ ਕਿਹਾ ਜੀ ਫਿਰ ਆਪ ਆ ਕੇ ਵਜਾ ਲਓ। ਉਹ ਖਾਨ ਸਾਹਿਬ ਥਾ ਤਾਂ ਗਵਰਨਰ ਸਾਹਿਬ ਉੱਠੇ ਹੈ। ਉਹਨਾਂ ਨੇ ਕਿਹਾ ਅੱਛਾ ਹਟ ਜਾ ਪਿੱਛੇ। ਔਰ ਬੜੇ ਹੀ ਮਸ਼ਾਕ ਥੇ ਵੋ ਤਬਲਾ ਬਜਾਨੇ ਮੇਂ। ਜੀ ਜੀ, ਤੋ ਇਹ ਬੜੇ ਲੋਕੋ ਕਾ ਵੀ ਕਾਮ ਹੈ ਜਿਸ ਕੋ ਮਿਊਜ਼ਿਕ ਕੀ ਸੈਂਸ ਹੋ। ਹਾਂ, ਜਿਸ ਕੋ ਹੋ ਫਿਰ ਸੈਂਸ ਹੋ। ਆਪਕੀ ਬਾਤ ਨਹੀਂ ਹੋਗੀ। ਕੀ ਤਾਲਕ ਹੈ ਮਿਊਜ਼ਿਕ ਨਾਲ ਹੈ? ਅੱਛਾ, ਮਾਰਵਾ ਰਾਗ ਕਿੰਨੇ ਸੁਰਾਂ ਦਾ ਰਾਗ ਦੱਸੋ। ਔਰ ਮਿਊਜ਼ਿਕ ਸੁਣਨੇ ਮੈਂ ਸੁਣਵਈਆ ਹੂੰ। ਮੈਨੇ ਕਬ ਕਹਾ ਕਿ ਮੈਂ ਰਾਗ ਦਰਬਾਰੀ ਦਾ ਪਤਾ ਹੈ? ਕਿਸ ਸੈਂਸਿਬਲ ਆਦਮੀ ਕੋ ਨਹੀਂ ਪਤਾ? ਮੈਨੂੰ ਨਹੀਂ ਪਤਾ। ਸ਼ਾਗਿਰਦ ਹੈ ਜੇ ਹੋ ਰਿਹਾ ਇਹਨੂੰ ਸਮਝਾ ਦੇ। ਸਾਰੇ ਰਾਗਾਂ ਦਾ ਪਤਾ ਲੱਗ ਸੀ ਹੋਲੀ। ਅਜੇ ਇਹਨੂੰ ਸਿਰਫ ਬਲਾਵਲ ਸਿਖਾਇਆ ਭਾਜੀ, ਸਿੱਧਾ ਸਿੱਧਾ ਰਾਗ। ਰਾਗ ਵੀ ਸਿੱਖੋ, ਰਾਗਨੀਆਂ ਸਿੱਖੋ, ਠਾਠ ਸਿੱਖੋ, ਇਨਕੇ ਆਪਸ ਮੇਂ ਰਿਸ਼ਤੇਦਾਰੀਆਂ ਸਿੱਖੋ। ਕਜ਼ਨਸ ਕੌਣ ਹੈ? ਸਾਡਾ ਬੱਚਾ ਚਲਾਕ ਨਾ ਕਰ ਦੇਈ। ਸੀ ਉਹਨੂੰ ਪਤਾ ਨਹੀਂ 50 ਸਾਲਾਂ ਚ ਇੱਕ ਰਾਗ ਸਮਝਾਉਣਾ। ਹਾਂ, ਇਹ ਹੈ, ਇਹ ਕਹਿੰਦੇ ਨੇ ਦਾੜੀ। ਇਨਕੀ ਜ਼ਿਲਤ ਕੀ ਸਭਸੇ ਬੜੀ ਵਜ੍ਹਾ ਇਹ ਹੈ ਕਿ ਉਹ ਮਿਊਜ਼ਿਕ ਕਬਰ ਮੇਂ ਲੈ ਜਾਤੇ ਹੈ ਆਪਣੇ ਸਾਥ। ਜੀ, ਅਬ ਤਾਂ ਮਾਸਕੋ ਯੂਨੀਵਰਸਿਟੀ 18 ਸਾਲ ਕਾ ਮਿਊਜ਼ਿਕ ਮਾਸਟਰਸ ਕਰਵਾਤੀ ਹੈ। ਇਸ ਲਈ ਕਿ ਉਹਨਾਂ ਨੇ ਇਹ ਹਮਾਰੇ ਜੈਸਾ ਨਹੀਂ ਹੈ ਵੋ ਕਾਮ। ਅਬ ਇਹ ਸੰਪੂਰਨ ਰਾਗ ਕਾ ਪੁੱਛ ਰਿਹਾ ਹੈ। ਅਬ ਜ਼ਾਹਿਰ ਹੈ ਮੇਰਾ ਪ੍ਰੋਫੈਸ਼ਨ ਔਰ ਹੈ ਮੇਰਾ ਜੀ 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 ਮੁਝੇ ਅਬ ਇਹ ਮੈਂ ਗਿਣਤੀ ਤੁਮੇ ਮੁਤਾਸਿਰ ਕਰਨੇ ਕੇ ਲੀਏ ਯਾਦ ਕਰੂੰ। ਔਰ ਵੋ ਵੀ 5 ਮਿੰਟ ਕਾ ਕਾਮ ਹੈ। ਫਿਰੋਜ਼ ਨਿਜ਼ਾਮੀ ਕੀ ਇਹ ਕਿਤਾਬ ਪਕੜੇ ਜਨਾਬ ਔਰ A to Z ਪੜ ਛੋੜੇ, ਆਪਕੋ ਸਾਰੀ ਅਸਬਰ ਹੋ ਜਾਏਗੀ। ਔਰ ਫਿਰ ਬਦਰ ਸਾਹਿਬ ਕੀ ਕਿਤਾਬੇਂ, 12 ਕਿਤਾਬੇਂ ਹੈ ਉਨਕੀ। ਜੀ, ਬਦਰੁਜ਼ਮਾ ਕਮਰੁਜ਼ਮਾ ਮੁਝੇ, ਔਰ ਉਸਮੇ 4-5 ਤੋਂ ਬਹੁਤ ਹੀ ਇੰਟਰਸਟਿੰਗ ਹੈ। ਜੀ, ਐਂਬੂਲੈਂਸ ਆ ਗਈ ਜਨਾਬ। ਅੱਛਾ ਜੀ। ਹਾਂ ਜੀ, ਐਂਬੂਲੈਂਸ ਇਹਨਾਂ ਪਾਣ ਲੱਗੇ, ਅੱਗੇ ਇੱਕ ਮਰੀਜ਼ ਪਹਿਲੇ ਪਿਆ ਸੀ। ਉਸ ਮਰੀਜ਼ ਨੇ ਇਸ ਜ਼ਾਤ ਦੀ ਚੀਖ ਮਾਰੀ ਹੈ ਜਨਾਬ। ਪਹਿਲੇ ਤਾਂ ਐਂਬੂਲੈਂਸ ਦਾ ਹੂਟਰ ਬੰਦ ਹੋਇਆ ਜਿਹੜਾ ਉੱਤੇ ਚੱਲਣ ਡਿਆ ਸੀ, ਔਰ ਫਿਰ ਅਚਾਨਕ ਤੇਜ਼ ਹੋ ਗਿਆ ਕਰਕੇ ਦੂਸਰੇ ਜ਼ਿਲ੍ਹੇ 'ਚ ਪਹੁੰਚ ਗਿਆ ਜਨਾਬ। ਉੱਥੇ ਸਾਨੂੰ ਪੁਲਿਸ ਨੇ ਫੇਰ ਰੋਕ ਲਿਆ। ਉਹ ਕਿਉਂ? ਉਹਨਾਂ ਕਿਹਾ ਐਡੀ ਉੱਚੀ ਹਾਰਨ ਕਿਉਂ ਵਜਾ ਰਹੇ ਹੋ? ਇਹਨੇ ਕੋਈ ਜੁਗਤ ਕਰ ਦਿੱਤੀ ਸਰ। ਫਿਰ ਡਿਆਲਾ ਜੇਲ੍ਹ ਸਾਨੂੰ ਲੈ ਗਿਆ। ਸਾਡੇ ਕੱਪੜੇ ਵੇਖ ਕੇ ਉਹਨੇ ਸਮਝਾਇਆ ਆਯਾਨ ਅਲੀ ਦੇ ਰਿਸ਼ਤੇਦਾਰ ਨੇ, ਸਾਡੀਆਂ ਇੱਜ਼ਤਾਂ ਸ਼ੁਰੂ ਹੋ ਗਈਆਂ। ਹਾਂਜੀ, ਉੱਥੇ ਫਿਰ ਉਸਤਾਦ ਜੀ ਨੇ ਗਾਣਾ ਸ਼ੁਰੂ ਕੀਤਾ। ਉਹ ਹੀ ਸੁਣਾਤੇ ਹੈ ਆਪਕੋ ਪੰਜਾਬੀ ਗੀਤ ਹੈ। ਕਿਆ ਖਿਆਲ ਹੈ? ਜੀ ਜੀ ਜੀ, ਅਤਾ ਕੀਜੇ ਬਣਾ ਕੇ ਦੇ ਸ਼ਾਬਾਸ਼ ਮਿਲਾ ਕੇ ਮਿਲਾ ਕੇ। ਅਜੇ ਤੁਸੀਂ ਗਏ ਮਿਲ ਸਾਡਾ ਹਾਰ ਗਿਆ ਦਿਲ, ਅਜੇ ਤੁਸੀਂ ਗਏ ਮਿਲ ਸਾਡਾ ਹਾਰ ਗਿਆ ਦਿਲ, ਬਾਜ਼ੀ ਜਿੱਤ ਲਈ ਪਿਆਰ ਨੇ ਉਹ ਪਿਆਰ ਨੇ, ਜਦੋਂ ਲੜ ਗਏ ਅੱਖ ਹੋਏ ਦੁਨੀਆ ਤੋਂ ਵੱਖ, ਬਾਜ਼ੀ ਜਿੱਤ ਲਈ ਪਿਆਰ ਨੇ ਉਹ ਪਿਆਰ ਨੇ, ਅੱਜ ਤੁਸੀਂ ਗਏ ਮਿਲ। ਉੱਥੇ ਸਾਨੂੰ ਦੁੱਧ ਦੇ ਡੱਬੇ, ਚੀਨੀ ਦੇ ਪੈਕਟ, ਕੈਦੀਆਂ ਨੇ ਸਾਨੂੰ ਪੁਰਾਣੇ ਸੂਟ ਅਯਾਨ ਅਲੀ ਕੀ ਵਜ੍ਹਾ? ਹਾਂਜੀ, ਅਸੀਂ ਬਣ ਕੇ ਸੀ ਰਿਸ਼ਤੇਦਾਰ ਉਹਦੇ। ਮੈਂ ਕਿਹਾ ਉਸਤਾਦ ਜੀ ਇੱਥੇ ਅਯਾਨ ਅਲੀ ਸਮਝੋ ਸਾਡੀ ਸਿਸਟਰ ਹੈਗੀ। ਸਾਡੀ ਤੇ ਜੇਲਰ ਨੇ ਬੜੀ ਕਦਰ ਕੀਤੀ ਜਨਾਬ। ਓਏ ਹੋਏ, ਆਉਣ ਲੱਗਿਆ ਸਾਨੂੰ ਉਹਨੇ ਇੱਕ ਬੂਟ ਦਿੱਤੇ ਨੇ ਪੁਰਾਣੇ। ਅਯਾਨ ਅਲੀ ਹੈ ਪਤਾ ਕਾਂ ਕੀ? ਸਰਗੋਦੇ ਦੀ ਲਾਹੌਰ ਦੀ ਹੈ। ਬੱਚੇ ਨਿਉੜ ਦੀ ਨਾ ਨਿਕਲੇ, ਦੱਸ ਦਿਓ ਸਾਰਾ ਸ਼ੋਅ ਘਬਰਾ ਤਾ ਤੁਸੀਂ। ਰਾਜਾ ਪਰਵੇਜ਼ ਅਸ਼ਰਫ ਕੀ ਗਰਾਈ ਹੈ। ਜੇਲਰ ਸਾਹਿਬ ਨੇ ਖੁਸ਼ੀ 'ਚ ਨਾ ਸਾਡੀਆਂ ਨਾਲ ਜੁੱਤੀਆਂ ਵਟਾ ਲਈਆਂ, ਆਪਣੇ ਬੂਟ ਦੇ ਤੇ ਸਾਡੇ ਖੁਸੇ ਲੈ ਲੈ। ਸਾਡੇ ਤਿੱਲੇ ਵਾਲੇ ਖੁਸੇ ਤੁਹਾਨੂੰ ਪਤਾ ਪਿਛਲੇ ਫੰਕਸ਼ਨ ਤੇ ਸਾਨੂੰ ਗਿਫਟ ਹੋਏ ਸਨ। ਉਹ ਤਲੰਬੇ ਵਾਲੇ ਸਾਨੂੰ ਐਡੇ ਐਡੇ ਬੂਟ ਪਵਾਤੇ, ਪਾਣੀ ਵਾਲੇ ਬੂਟ ਨਹੀਂ ਹੁੰਦੇ ਜਨਾਬ, ਔਰ ਵਿੱਚ ਪਾਣੀ ਹੈ ਸੀ। ਇਹਦੇ ਬੂਟ 'ਚ ਤਾਂ ਡੱਡੂ ਵੀ ਨਿਕਲਿਆ। ਡੱਡੂ ਵੀ ਉਹ ਜਿਹਦਾ ਤੁਸੀਂ ਜ਼ਿਕਰ ਕਰਦੇ ਹੋ? ਕੌਣ ਸਰ? ਉਹ ਨਹੀਂ ਤੁਸੀਂ ਕਹਿੰਦੇ ਕਿ ਇੱਕੋ ਹੀ ਹੁੰਦਾ ਹੈ? ਟੋਲਡ? ਨਹੀਂ ਨਹੀਂ ਨਹੀਂ, ਇਹ ਨਹੀਂ, ਉਹਦਾ ਹੋਰ ਨਾ ਵੱਡਾ ਜਾਂਦਾ। ਰਾਣਾ ਟਿਗਰੀਨਾ? ਇਹ ਕਿਹੜਾ ਰਾਣਾ ਹੈ? ਇਹ ਡੱਡੂਆਂ 'ਚ ਰਾਣੇ ਵੀ ਹੁੰਦੇ ਹੈ। ਆਪਕੋ ਪਤਾ ਹੈ ਹਮਾਰਾ ਪ੍ਰੋਡਿਊਸਰ ਰਾਣਾ ਹੈ? ਰਾਣਾ ਸਾਹਿਬ ਆਓ ਤੇ ਡੱਡਾ ਆਓ। ਉਹਦਾ ਪਿੱਛੇ ਬੈਠਾ ਜਨਾਬ, ਕਿਹੜਾ ਡੱਡੂ ਭਲਾ ਬਣਿਆ ਨਹੀਂ ਸੀ ਉਹ ਗੁਲਾਇਤ। ਤੇਨੇ ਬੂਟ ਦੇ ਵਿੱਚ ਪੈਰ ਪਾਇਆ, ਗੁਲਾਇਤ ਮਰਨ ਵਾਲਾ ਹੋ ਗਿਆ। ਇਸਕੇ ਸਾਈਜ਼ ਕੀ ਵਜ੍ਹਾ ਸੀ? ਨਹੀਂ ਨਹੀਂ, ਇਸਕੀ ਬੋ ਕੀ ਵਜ੍ਹਾ ਸੀ? ਔਰ ਡੱਡੂ ਜੀ ਨੂੰ ਬਾਹਰ ਨਿਕਲਿਆ, ਇੱਕ ਹੱਥ ਉਹਨੇ ਇੱਥੇ ਰੱਖਿਆ ਸੀ ਅੱਜ।